कि मैं अस्तीफा हाथ विच लेके आया, मैं डरता नहीं हाँ किसी तो, दे मैं ना ही पिछे हटांगा, चाहे मेरी सरकार नूं बर्खास्त कर दिओ पर मैं किसानां दे मुद्दे दे उत्ते पिछे नहीं हटांगा। कणक ते झोने की खरीद है पंजाब दे विच, ओह MSP दे राही ही कीती जाएगी। जिहड़ा कोई MSP तो घट रेट दे उत्ते खरीदा देखिया गया फड़िया गया उस नूं सजा भी होगी ते उस नूं जुर्माना भी होगा। किते भी ये जिहड़ा जिक्र नहीं है इन्हां बिलां दे विच भी के जिहड़ी MSP है वह पंजाब दे विच सारियां फसलां ते मिलेगी। सो ये बिल पास तां हो गए ने, हुण इन्हां ते जे राजपाल मोहर लाएगा ते फिर ये कानून बन सकदे ने पंजाब दे विच। देवा सिंह सेखवां इत्थे कहिंदे ने कि जिहड़ा राजपाल हुंदा है गवर्नर हुंदा है किसी भी सूबे दा, वह सेंटर दे अंडर हुंदा है। सो सेंटर दी गल उह कदे नहीं मन्नणगे, गवर्नर कदे नहीं मन्नेगा गल, ते इन्हां बिलां ते मोहर नहीं लगेगी। इन्हां बिलां दे उत्ते मोहर नहीं लाउंदे राजपाल तां साडे कोल होर बदल भी हैगे नहीं। कि वी जानकारी दित्ती कि 2 तों लैके 5 नवंबर तक असीं समां मंगिया राष्ट्रपती नूं मिलण दा, ते असीं सारे दे सारे 115 विधायक ने जिहड़े ओह दिल्ली दे विच राष्ट्रपती नूं मिलण पहुंचणगे। जे मोदी सरकार मन्नेगी नहीं ते सरहदां ते वी इस चीज़ दा असर पै सकदा है, क्योंकि चाइना ते भारत तो माफ करना चाइना ते पाकिस्तान ओह कहिंदे ने कि शांती जिहड़ी है ओह भंग कर सकदे ने। अंबानी होवे अडानी होवे जिन्ने कारपोरेट घराने होण आपां दे जाणदे आ देखदे आ किन्नियां कि बच्चे ने जिहड़े सरहदां ते जाके लड़दे ने। मोदी सरकार दे कोल सिर्फ 2 विकल्प ने ਹੁਣ, ਜਾਂ ਤਾਂ ਫਿਰ ਉਹ ਕਿਸਾਨਾਂ ਦੀ ਗੱਲ ਮੰਨੇ, ਬੈਕ ਸਟੈਪ ਲਵੇ, ਆਪਣੇ ਕਾਨੂੰਨ ਰੱਦ ਕਰੇ। ਦੂਸਰਾ ਰਾਹ ਉਹਨਾਂ ਕੋਲ ਇਹੀ ਹੈ ਕਿ ਉਹ ਤਾਨਾਸ਼ਾਹੀ ਰੁੱਖ ਅਪਣਾਊਗੀ ਮੋਦੀ ਸਰਕਾਰ। स्वागत है जी ब्रेक तो बाद सारे दर्शकों का। सो जिस तरीके ब्रेक से जाने तो पहले असं गल कर ही रहे कि विधानसभा का जोड़ा सैशन है वो एक दिन होर वधा दिता गया है, और 2 दिन गहमा गहमे भी रही है, पर 4 बिल जिहड़े ने वो भी जिहड़े ने पेश किए गए। कि बिल से की कुछ उन्होंने खास से, किसानों बिल पास जिहड़े किसानों पसंद आए या नहीं, उस संबंधी असं गलबात करते हैं। हरशरण कौर के नाल जुड़ते हैं, हरशरण तो जानकारी लेंगे। हरशरण जी स्वागत है जी चैनल पंजाबी ते। जी बहुत धन्यवाद शैरी, सारे श्रोतियों को सत श्री अकाल, गुड मॉर्निंग जी। अशरण विधानसभा सैशन जिहड़ा कहिंदे कि 4 बिल जिहड़े ने वह पेश किए गए ने मुख्यमंत्री कैप्टन अमरिंदर सिंह दे वल्लों, की कुछ रहा पहला तो यह दसो भी उन्होंने बिलों के की कुछ सी, की नवा कानून जिहड़ा उन्होंने नज़र आया। जी बिल्कुल शहरी, अज पंजाब विधानसभा दे विच जिहड़े 4 बिल पेश कीते गए ने, मुख्यमंत्री कैप्टन अमरिंदर सिंह ने खुद ये बिल पेश कीते ने, और इस दरमियान मुख्यमंत्री कैप्टन अमरिंदर सिंह ने काफ़ी जिहड़ा है जिन्हों कह सकदे हैं कि भड़थू पाउण वाला उन्होंने एक अपना भाषण भी दिता, दमदार भाषण दिता, जिहदे विच दावा किया कि मैं अस्तीफा हाथ विच लैके आया, मैं डरदा नहीं हाँ किसी तो, ते मैं ना ही पिछे हटांगा, ते इस करके तुसी चाहे मेरी सरकार नूं बर्खास्त कर दिओ पर मैं किसानां दे मुद्दे दे उत्ते पिछे नहीं हटांगा। सो जिहड़े 4 बिल लिआंदे गए ने ओह खास तौर ते जिहड़े केंद्र ने 3 खेती कानून पास कीते ने उहनां नूं चुनौती देण दे वास्ते इह बिल ने जिहड़े लिआंदे गए ने। पहला बिल है उहदा नाम है, दस देवां, किसान वंज ते ਵਪਾਰ ਦੀਆਂ ਵਿਸ਼ੇਸ਼ ਵਿਵਸਥਾਵਾਂ ਤੇ ਸੋਧ ਬਿੱਲ, ਪੰਜਾਬ ਸੋਧ ਬਿੱਲ 2020। ਇਹਦੇ ਮੁਤਾਬਿਕ ਸਭ ਤੋਂ ਅਹਿਮ ਗੱਲ ਇਹ ਹੈ ਕਿ ਸ਼ਹਿਰੀ ਕਣਕ ਤੇ ਝੋਨੇ ਦੀ ਖਰੀਦ ਹੈ ਪੰਜਾਬ ਦੇ ਵਿੱਚ, ਉਹ MSP ਦੇ ਰਾਹੀ ਹੀ ਕੀਤੀ ਜਾਏਗੀ। MSP ਦਾ ਰੇਟ ਹੈ ਜਿਹੜਾ ਉਹ ਹੋਏਗਾ ਖਰੀਦਣ ਦੇ ਲਈ, ਜਾਂ ਫਿਰ MSP ਤੋਂ ਵੱਧ, ਜਿਹੜਾ ਕੋਈ MSP ਤੋਂ ਘੱਟ ਰੇਟ ਦੇ ਉੱਤੇ ਖਰੀਦਦਾ ਦੇਖਿਆ ਗਿਆ ਫੜਿਆ ਗਿਆ ਉਸ ਨੂੰ ਸਜ਼ਾ ਵੀ ਹੋਵੇਗੀ ਤੇ ਉਸ ਨੂੰ ਜੁਰਮਾਨਾ ਵੀ ਹੋਵੇਗਾ। ਸਜ਼ਾ ਜਿਹੜੀ ਉਹ 3 ਸਾਲ ਦੀ ਰੱਖੀ ਗਈ ਹੈ ਇਸ ਬਿੱਲ ਦੇ ਵਿੱਚ, ਇਹ ਦੱਸਿਆ ਗਿਆ। ਇਹ ਸਭ ਤੋਂ ਅਹਿਮ ਬਿੱਲ ਜਿਹਦੀ ਮੰਗ ਕੀਤੀ ਜਾ ਰਹੀ ਸੀ ਕਿ MSP ਨੂੰ ਲੈ ਕੇ ਆਵੇ ਸਰਕਾਰ। ਉਸ ਤੋਂ ਬਾਅਦ ਦੂਸਰਾ ਬਿੱਲ ਹੈ ਜਿਹੜਾ, ਉਹਦੇ ਵਿੱਚ ਹੈ ਜ਼ਰੂਰੀ ਚੀਜ਼ਾਂ ਦੀ ਵਿਸ਼ੇਸ਼ ਵਿਵਸਥਾ ਤੇ ਪੰਜਾਬ ਸੋਧ ਬਿੱਲ 2020। ਇਹਦੇ ਵਿੱਚ ਖਪਤਕਾਰ ਨੇ ਜਿਹੜੇ ਉਹਨਾਂ ਨੂੰ ਅਨਾਜ ਦੀ ਜਮ੍ਹਾਂਖੋਰੀ ਤੇ ਕਾਲਾ ਬਾਜ਼ਾਰੀ ਹੈ ਉਸ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਯਾਨੀ ਕਿ ਜੋ ਕੇਂਦਰ ਨੇ ਬਿੱਲ ਲਿਆਂਦੇ ਨੇ ਉਹਨਾਂ ਦੇ ਬਿਲਕੁਲ ਉਲਟ ਇਹ ਬਿੱਲ ਨੇ ਜਿਹੜੇ ਕੈਪਟਨ ਸਰਕਾਰ ਨੇ ਲਿਆਂਦੇ ਨੇ। ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਰੋਜ਼ੀ ਰੋਟੀ ਦੀ ਰੱਖਿਆ ਕਰਨ ਦੀ ਵਿਵਸਥਾ ਹੈ ਇਸ ਬਿੱਲ ਦੇ ਵਿੱਚ। ਤੇ ਬਿੱਲ ਨੰਬਰ 3 ਹੈ ਜਿਹੜਾ, ਮੁੱਲ ਅਸ਼ੋਰੈਂਸ ਤੇ ਫਾਰਮ ਸੇਵਾਵਾਂ ਬਿੱਲ 2020 ਤੇ ਕਿਸਾਨਾਂ ਦਾ ਸਮਝੌਤਾ ਇਹ ਬਿੱਲ ਹੈ। ਇਹਦੇ ਮੁਤਾਬਿਕ ਖੇਤੀਬਾੜੀ ਸਮਝੌਤੇ ਤਹਿਤ ਉਹੀ ਕਣਕ ਤੇ ਝੋਨੇ ਦੀ ਖਰੀਦ ਹੈ ਜਿਹੜੀ MSP ਦੇ ਤਹਿਤ ਹੈ ਜਿਹੜੀ ਉਹ ਹੋਵੇਗੀ। ਜੇਕਰ ਕੋਈ ਇਸ ਤਰ੍ਹਾਂ ਕਰਦਾ ਫੜਿਆ ਜਾਂਦਾ 3 ਸਾਲ ਦੀ ਸਜ਼ਾ ਦਾ ਪ੍ਰਾਵਧਾਨ ਹੈ ਜਿਹੜਾ ਉਹ ਹੋਏਗਾ। ਪਰ ਇਹਨਾਂ ਬਿੱਲਾਂ ਦੇ ਵਿੱਚ ਸ਼ਹਿਰੀ ਦੱਸ ਦਈਏ ਕਿ ਕਿਤੇ ਵੀ ਇਹ ਜਿਹੜਾ ਜ਼ਿਕਰ ਨਹੀਂ ਹੈ ਇਹਨਾਂ ਬਿੱਲਾਂ ਦੇ ਵਿੱਚ ਵੀ ਕਿ
जिहड़ी MSP है वो पंजाब दे विच सारियां फसलां ते मिलेगी, यानी कि सारियां फसलां दी खरीद MSP ते होएगी। इस तरह का कोई विधान है जिहड़ा इन्हां बिलां दे विच जी नहीं लियांदा गया। तेज दे नाल इक होर चौथा बिल भी हैगा जिहदे विच कोड ऑफ सिविल प्रोसीजर पंजाब सोध बिल 2020, इहदे मुताबिक की है कि जिहड़े 2.5 एकड़ तो घट जमीन के मालक है ने किसान, उन्होंने कुरकी तो राहत मिलेगी, यानी कि 2.5 एकड़ तो घट जमीन होएगी जिहड़ी भी किसान की, उहदे सिर ते भावें कर्जा होवे उसकी जमीन है जिहड़ी वह कुरक नहीं होएगी। इस बिल दे विच ये दस्या गया। सो ये बिल जिहड़े सर्वसम्मति दे नाल विधानसभा दे विच पास कर दिते गए। उस तो बाद मुख्यमंत्री कैप्टन अमरिंदर सिंह की अगवाई दे विच ये जिहड़ा सारे 115 विधायक ने वो राज्यपाल कोल पहुंचते ने, गवर्नर कोल पहुंचते ने। ते अहम गल ये है कि विधानसभा दे विच सर्वसम्मति दे नाल पास भी होए बिल, ते नाल ही विरोधी धिरां ने इसका स्वागत भी किया। बिक्रम सिंह मजीठिया अकाली दल के विधायक ने जां फिर आम आदमी पार्टी के विधायक ने, उन्होंने स्वागत भी किया, पर इहदे नाल सवाल भी चक्के ने, वह भी मैं आप अगे चर्चा करांगे। पर जिहड़ा राज्यपाल दे कोल गए ने उहदी जरूर आप जिक्र कर लिए। 4 बजे के करीब सारे विधायक पहुंचते ने जी राजभवन दे विच, ते बड़ा ही रोचक सीगा ये देखना कि सारे इकट्ठे सीगे, मुख्यमंत्री कैप्टन अमरिंदर सिंह, कांग्रेस दे विधायक हुण, अकाली दल दे विधायक, नवजोत सिंह सिद्धू, आम आदमी पार्टी दे विधायक, लोक इंसाफ पार्टी दे जिहड़े विधायक ने उह सारे इकट्ठे पहुंचे। पर बीजेपी दे जिहड़े 2 विधायक ने पंजाब दे विच, 117 दे विचों 2 सीटां बीजेपी कोल ने पूरी पंजाब दी कैबिनेट दे विच, पंजाब विधानसभा दे विच, ਉਹ ਬਿਲਕੁਲ ਨਹੀਂ ਆਏ ਹੈਗੇ। 115 ਬਾਕੀ ਸਾਰੇ ਨੇ ਜਿਹੜੇ ਉਹ ਇਕਜੁੱਟ ਨੇ। ਇਹ ਨਹੀਂ ਕਿ 115 ਦੇ 115 ਪਹੁੰਚੇ ਸੀ, ਪਰ 115 ਦੇ ਵਿੱਚੋਂ ਜੋ ਵੀ ਚੋਣਵੇਂ ਵਿਧਾਇਕ ਸੀ ਉਹ ਪਹੁੰਚੇ ਸੀ। ਫਿਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆ ਕੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ, ਨਾਲ ਅਕਾਲੀ ਦਲ ਦੇ ਵਿਧਾਇਕ ਵੀ ਸੀਗੇ, ਇੱਕ ਪਾਸੇ ਹਰਪਾਲ ਸਿੰਘ ਚੀਮਾ ਖੜੇ ਸੀ ਵਿਰੋਧੀ ਧਿਰ ਦੇ ਲੀਡਰ। ਸੋ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ। ਉਸ ਟਾਈਮ ਵੀ ਮੁੱਖ ਮੰਤਰੀ ਨੇ ਦੱਸਿਆ ਕਿ ਅਸੀਂ ਰਾਜਪਾਲ ਨੂੰ ਕਹਿ ਕੇ ਆਏ ਹਾਂ ਕਿ ਅਸੀਂ ਹੁਣ ਬਿੱਲ ਪਾਸ ਕਰ ਦਿੱਤੇ ਨੇ, ਤੁਸੀਂ ਹੁਣ ਇਹਨਾਂ ਦੇ ਉੱਤੇ ਮੋਹਰ ਲਾ ਦਿਓ। ਕਿਉਂਕਿ ਜਿਵੇਂ ਜਿਵੇਂ ਕੇਂਦਰ ਦੇ ਵਿੱਚ ਹੁੰਦਾ ਹੈ ਕਿ ਸਦਨਾਂ ਦੇ ਵਿੱਚ ਬਿੱਲ ਪਾਸ ਹੋ ਜਾਂਦੇ ਨੇ, ਫਿਰ ਰਾਸ਼ਟਰਪਤੀ ਮੋਹਰ ਲਾਉਂਦਾ, ਫਿਰ ਉਹ ਕਾਨੂੰਨ ਬਣਦਾ। ਸੋ ਇਹ ਬਿੱਲ ਪਾਸ ਤਾਂ ਹੋ ਗਏ ਨੇ, ਹੁਣ ਇਹਨਾਂ ਤੇ ਜੇ ਰਾਜਪਾਲ ਮੋਹਰ ਲਾਏਗਾ ਤੇ ਫਿਰ ਇਹ ਕਾਨੂੰਨ ਬਣ ਸਕਦੇ ਨੇ ਪੰਜਾਬ ਦੇ ਵਿੱਚ। ਹੁਣ ਇਹ ਦੇਖਣਾ ਅਹਿਮ ਰਹੇਗਾ ਕਿ VP ਸਿੰਘ ਬਦਨੌਰ ਨੇ ਜਿਹੜੇ ਉਹ ਮੋਹਰ ਲਾਉਂਦੇ ਨੇ ਜਾਂ ਨਹੀਂ ਲਾਉਂਦੇ। ਸੇਵਾ ਸਿੰਘ ਸੇਖਵਾ ਇੱਥੇ ਕਹਿੰਦੇ ਨੇ ਕਿ ਜਿਹੜਾ ਰਾਜਪਾਲ ਹੁੰਦਾ ਹੈ, ਗਵਰਨਰ ਹੁੰਦਾ ਹੈ ਕਿਸੇ ਵੀ ਸੂਬੇ ਦਾ, ਉਹ ਸੈਂਟਰ ਦੇ ਅੰਡਰ ਹੁੰਦਾ ਹੈ। ਸੋ ਸੈਂਟਰ ਦੀ ਗੱਲ ਉਹ ਕਦੇ ਨਹੀਂ ਮੰਨਣਗੇ, ਗਵਰਨਰ ਕਦੇ ਨਹੀਂ ਮੰਨੇਗਾ ਗੱਲ, ਤੇ ਇਹਨਾਂ ਬਿੱਲਾਂ ਤੇ ਮੋਹਰ ਨਹੀਂ ਲੱਗੇਗੀ ਤੇ ਕਾਨੂੰਨ ਨਹੀਂ ਬਣ ਪਾਏਗਾ। ਹੋਰ ਵੀ ਕਾਫੀ ਅੜਚਣਾਂ ਨੇ। ਤਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸਾਡੇ ਕੋਲ ਹੋਰ ਬਹੁਤ ਸਾਰੇ ਬਦਲ ਨੇ, ਜੇ ਇਹਨਾਂ ਬਿੱਲਾਂ ਦੇ ਉੱਤੇ ਮੋਹਰ ਨਹੀਂ ਲਾਉਂਦੇ ਰਾਜਪਾਲ ਤਾਂ ਸਾਡੇ ਕੋਲ ਹੋਰ ਬਦਲ ਵੀ ਹੈਗੇ ਨੇ। ਇੱਕ ਇਹ ਵੀ ਜਾਣਕਾਰੀ ਦਿੱਤੀ ਕਿ 2 ਤੋਂ ਲੈ ਕੇ 5 ਨਵੰਬਰ ਤੱਕ ਅਸੀਂ ਸਮਾਂ ਮੰਗਿਆ ਰਾਸ਼ਟਰਪਤੀ ਨੂੰ ਮਿਲਣ ਦਾ, ਤੇ ਅਸੀਂ ਸਾਰੇ ਦੇ ਸਾਰੇ 115 ਵਿਧਾਇਕ ਨੇ ਜਿਹੜੇ ਉਹ ਦਿੱਲੀ ਦੇ ਵਿੱਚ ਰਾਸ਼ਟਰਪਤੀ ਨੂੰ ਮਿਲਣ ਪਹੁੰਚਣਗੇ 2 ਤੋਂ 5 ਨਵੰਬਰ ਤੱਕ, ਕਿਸੇ ਵੀ ਵੇਲੇ ਜਦੋਂ ਟਾਈਮ ਮਿਲ ਗਿਆ ਇਸ ਮਸਲੇ ਦੇ ਉੱਤੇ। ਸੋ ਅੱਜ ਦੀ ਇਹ ਸਾਰੀ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਰਹੀ, ਨਾਲ ਹੀ 1 ਦਿਨ ਦੇ ਲਈ ਜਿਹੜਾ ਸਦਨ ਹੈ ਉਹ ਵਧਾ ਵੀ ਦਿੱਤਾ ਗਿਆ। ਪਹਿਲਾਂ 1 ਦਿਨ ਦਾ ਸੀ, ਫਿਰ ਅੱਜ ਤੱਕ ਵਧਾਇਆ, ਹੁਣ ਕੱਲ ਤੱਕ ਹੋਰ ਵਧਾ ਦਿੱਤਾ ਗਿਆ ਇਹ ਸਦਨ। ਹਰਸ਼ਰਨ, ਕੁਝ ਜਥੇਬੰਦੀਆਂ ਇਹ ਵੀ ਕਹਿ ਰਹੀਆਂ ਸੀ ਕਿ ਜਿਹੜਾ ਕੈਪਟਨ ਸਾਹਿਬ ਜਿਹੜਾ ਬਿੱਲ ਲੈ ਕੇ ਆਏ ਨੇ, ਜੇ ਉਹਨਾਂ ਤੇ ਸਹਿਮਤੀ ਬਣਾਉਣ ਦੇ ਲਈ ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਕਰ ਲਈ ਜਾਂਦੀ ਤਾਂ ਸ਼ਾਇਦ ਰਾਜਪਾਲ ਜਿਹੜੇ ਨੇ ਉਹਦੇ ਤੇ ਸਾਈਨ ਕਰ ਦਿੰਦੇ, ਮਨਜ਼ੂਰ ਕਰ ਲੈਂਦੇ। ਜੀ ਸ਼ੈਰੀ, ਤੁਸੀਂ ਦੁਬਾਰਾ ਬੋਲੋਗੇ, ਮੈਨੂੰ ਤੁਹਾਡੀ ਸਮਝ ਨਹੀਂ ਆ ਰਹੀ। ਜੀ ਹਰਸ਼ਰਨ, ਕੁਝ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਜਿਹੜੇ ਬਿੱਲ ਕੈਪਟਨ ਸਾਹਿਬ ਦੇ ਵੱਲੋਂ ਲਿਆਂਦੇ ਗਏ ਨੇ ਸਦਨ ਦੇ ਵਿੱਚ, ਜਿਹੜੇ ਪੇਸ਼ ਕੀਤੇ ਗਏ ਨੇ, ਉਹਨਾਂ ਦੇ ਕਿਤੇ ਨਾ ਕਿਤੇ ਜੇ ਕਿਸਾਨ ਜਥੇਬੰਦੀਆਂ ਦੀ ਵੀ ਰਾਏ ਲੈ ਜਾਂਦੀ, ਉਹਨਾਂ ਨੂੰ ਵੀ ਦਿਖਾ ਲੈ ਜਾਂਦੇ, ਤਾਂ ਰਾਜਪਾਲ ਨੇ ਮੰਨ ਜਾਣਾ ਸੀ, ਮਨਜ਼ੂਰੀ ਦੇ ਦੇਣੀ ਸੀ। ਜੀ ਬਿਲਕੁਲ ਸ਼ੈਰੀ, ਇਹ ਤਾਂ ਮੰਗ ਕੀਤੀ ਜਾ ਰਹੀ ਸੀ ਜਦੋਂ ਕੈਪਟਨ ਸਾਹਿਬ ਨੇ ਐਲਾਨ ਕੀਤਾ ਕਿ 19 ਤਰੀਕ ਨੂੰ ਅਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਉਣਾ ਹੈ। ਉਦੋਂ ਤੋਂ ਲੈ ਕੇ ਕਿਸਾਨਾਂ ਦਾ ਹੱਕ ਬਣਦਾ ਹੈ, ਕਿਉਂਕਿ ਜੇ ਤੁਸੀਂ ਕਿਸਾਨਾਂ ਦੇ ਲਈ ਕੋਈ ਬਿੱਲ ਲਿਆ ਰਹੇ ਹੋ, ਕਾਨੂੰਨ ਬਣਾ ਰਹੇ ਹੋ, ਤਾਂ ਕਿਸਾਨ ਲੀਡਰ ਨੇ ਜਿਹੜੇ ਉਹਨਾਂ ਨੂੰ ਕਮ ਸੇ ਕਮ ਤੁਸੀਂ ਦਿਖਾ ਦਿਓ, ਪਰ ਇਹ ਬਿੱਲ ਨਹੀਂ ਦਿਖਾਏ ਗਏ। ਪਰ ਕੈਪਟਨ ਸਾਹਿਬ ਨੇ ਅੱਜ ਸਪਸ਼ਟੀਕਰਨ ਵੀ ਦਿੱਤਾ ਹੈ ਵਿਧਾਨ ਸਭਾ ਦੇ ਵਿੱਚ, ਕਹਿੰਦੇ ਮੈਂ ਰਾਤ 9:30 ਵਜੇ ਇਸ ਬਿੱਲ ਦੇ ਖਰੜੇ ਤੇ ਦਸਤਖਤ ਕੀਤੇ ਨੇ, ਯਾਨੀ ਕਿ ਕੈਪਟਨ ਸਰਕਾਰ ਲੇਟ ਚੱਲ ਰਹੀ ਸੀ। ਕਿੰਨੇ ਦਿਨਾਂ ਦੀ ਤਿਆਰੀ ਹੈ ਜਿਹੜੀ ਉਹ ਹੋ ਰਹੀ ਸੀ ਕਿ ਅਸੀਂ ਬੁਲਾਉਣਾ ਹੈ ਵਿਧਾਨ ਸਭਾ ਸੈਸ਼ਨ, ਬੁਲਾਉਣਾ ਹੈ ਜਲਦੀ ਬੁਲਾਵਾਂਗੇ, ਤਾਂ ਆਖਿਰਕਾਰ ਸਵਾਲ ਤਾਂ ਉੱਠਦਾ ਹੀ ਹੈ ਕਿ ਇੰਨਾ ਲੇਟ ਕਿਉਂ ਖਰੜਾ ਤਿਆਰ ਕਰਨ ਦੇ ਵਿੱਚ। ਕੈਪਟਨ ਸਾਹਿਬ ਨੇ ਤਾਂ ਇਹ ਬਹਾਨਾ ਲਾ ਦਿੱਤਾ, ਆਪਦਾ ਤਰਕ ਦੇ ਦਿੱਤਾ ਕਿ ਬਿੱਲ ਦਾ ਖਰੜਾ ਹੀ ਰਾਤ 9:30 ਵਜੇ ਤੱਕ ਤਿਆਰ ਹੋਇਆ, ਤਾਂ ਮੈਂ ਬਿੱਲ ਦਾ ਖਰੜਾ ਪਹਿਲਾਂ ਕਿੱਥੋਂ ਦਿਖਾ ਦਿੰਦਾ, ਨਾ ਕਿਸਾਨ ਜਥੇਬੰਦੀਆਂ ਨੂੰ ਤੇ ਨਾ ਹੀ ਕਿਸੇ ਵੀ ਵਿਰੋਧੀ ਧਿਰ ਦੇ ਲੀਡਰ ਨੂੰ ਦਿੱਤਾ ਗਿਆ, ਨਾ ਹੀ ਵਿਧਾਇਕ ਨੂੰ। ਬਲਕਿ ਇਹਨਾਂ ਸਾਰਿਆਂ ਦਾ ਹੱਕ ਹੁੰਦਾ, ਰਾਈਟ ਹੁੰਦਾ ਇੱਕ ਕਨਸਟੀਟਿਊਸ਼ਨਲ,
कि कोई भी बिल लिया जाना वह खरड़ा पहला सारे दे दिता जाता है। सो ये भी किसान जथेबंदियां ने हाले कोई खास वड्डा प्रतिक्रम इस पर दिता नहीं है शहरी, जिहड़े विधानसभा दे विच बिल पास किए गए ने ते राजपाल दी हाले मोहर भी लगनी है। सो कल नूं किसान जथेबंदियां दी बैठक होनी है, ਉਹਦੇ ਵਿੱਚ ਕੁਝ ਸਾਫ਼ ਹੋਏਗਾ। ਹਾਲੇ ਤੱਕ ਚੁੱਪ ਨੇ ਕਿਸਾਨ ਜਥੇਬੰਦੀਆਂ ਜਿਹੜੀਆਂ ਵੱਡੀਆਂ ਨੇ ਉਹ ਤੇ ਚੁੱਪ ਨੇ, ਕਿਸਾਨ ਉਹਨਾਂ ਨੇ ਕੀ ਕੁਝ ਹੁਣ ਬਹੁਤਾ ਆਪਣਾ ਕੋਈ ਪ੍ਰਤੀਕਰਮ ਅੰਦੋਲਨ ਨਹੀਂ ਜਿਹੜਾ ਹੈ ਉਹ ਦਿੱਤਾ। ਖਤਮ ਕਰਨ ਲਈ ਤਿਆਰ ਨੇ ਹਰਸ਼ਰਨ, ਕਿਸਾਨਾਂ ਨੂੰ ਜਿਹੜੇ ਕੈਪਟਨ ਸਾਹਿਬ ਦੇ ਬਿੱਲ ਨੇ ਉਹ ਪਸੰਦ ਆਏ, ਉਹਨਾਂ ਨੂੰ ਠੀਕ ਲੱਗ ਰਹੇ ਨੇ? हाँ मैं ओही शहरी में दस रही थी कि किसान जथेबंदियां ने हाले कोई बहुता वड्डा प्रतिक्रम इस मसले दे उत्ते दिता नहीं हैगा। जिहड़ा खरड़ा हालांकि जनतक कर दिता गया कि इन्हां बिलां दे विच लिखिया की है, पर किसान जथेबंदियां दी कल नूं जिहड़ी बैठक होनी है उहदे विच ही सानूं पता लगूगा कि किसानां दा इहते रिएक्शन की हैगा। जी कुछ क इक्का दुक्का किसान जथेबंदियां ने इहदा स्वागत भी कीता है। कांग्रेस दी जिहड़ी पार्टी दे अपने वर्कर ने अपने लीडर ने उह पूरे जश्न भी मना रहे ने, ढोल दे डग्गे भी लाए गए पंजाब दे विच भी, विधानसभा दे विच किसानां दे हक दे विच बिल है जिहड़ा उह पास हो चुक्या है। पर किसान कल नूं ही अपनी जिहड़ी सोच है अपना कोई ऐलान है वह करनगे कि यह बिल उन्हां दी हमायत करदे ने जां नहीं करदे। पर आम आदमी पार्टी ने एक नुकता चक्या है कि MSP है जिहड़ी उह तुसीं लै आए हो कि असीं पंजाब दे विच MSP दे राहीं ही खरीद करांगे, पर जिहड़ी खरीद करनी हुंदी है शहरी MSP दे राहीं उह हुंदी है सरकारी एजेंसियां दे वल्लों, उह सारियां हुंदियां केंद्र दीआं एजेंसियां। ਤਾਂ ਆਮ ਆਦਮੀ ਪਾਰਟੀ ਇਹ ਸਵਾਲ ਚੁੱਕ ਰਹੀ ਹੈ ਕਿ MSP ਨੂੰ ਕਾਨੂੰਨੀ ਦਾਇਰੇ ਦੇ ਵਿੱਚ ਤੁਸੀਂ ਲੈ ਕੇ ਆਏ ਹੋ, ਪਰ MSP ਤੇ ਕਣਕ ਜਾਂ ਝੋਨਾ ਖਰੀਦੂਗਾ ਕੌਣ ਜਦੋਂ ਵਪਾਰੀ ਨਹੀਂ ਹੋਣਗੇ? ਕੇਂਦਰ ਸਰਕਾਰ ਨੇ ਤਾਂ ਤਿੰਨੇ ਖੇਤੀ ਕਾਨੂੰਨ ਲਾਗੂ ਕਰ ਦਿੱਤੇ ਤੇ ਕੰਪਨੀਆਂ ਫਿਰ ਕਿਹੜੀਆਂ ਆਉਣਗੀਆਂ? ਤਾਂ ਕੀ ਪੰਜਾਬ ਸਰਕਾਰ ਫਸਲ ਖਰੀਦੂਗੀ MSP ਦੇ ਉੱਤੇ? ਹੁਣ ਤੱਕ ਇਹ ਹੁੰਦਾ ਹੈ ਕਿ ਕੇਂਦਰੀ ਏਜੰਸੀਆਂ ਹੁੰਦੀਆਂ ਨੇ ਜਿਹੜੀਆਂ ਕਾਟਨ ਵੀ ਨਰਮਾ ਵੀ ਖਰੀਦਦੀਆਂ ਜਾਂ ਕਣਕ ਵੀ ਝੋਨਾ ਵੀ, ਉਹ ਸਾਰੀਆਂ ਸੈਂਟਰ ਦੀਆਂ ਏਜੰਸੀਆਂ ਹੁੰਦੀਆਂ ਨੇਗੀਆਂ, ਖਰੀਦ ਏਜੰਸੀਆਂ। ਤੇ ਸੈਂਟਰ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਸੈਂਟਰ ਦੇ ਬਿੱਲਾਂ ਦੇ ਵਿੱਚ MSP ਨਾਮ MSP ਦਾ ਜ਼ਿਕਰ ਵੀ ਨਹੀਂ ਹੈਗਾ। ਜੇ ਪੰਜਾਬ ਦੇ ਵਿੱਚ ਕੱਲੀ MSP ਦੀ ਗੱਲ ਹੁੰਦੀ ਹੈ ਤਾਂ ਉਹਨੂੰ ਖਰੀਦੂਗਾ ਕੌਣ? ਇਹ ਸਵਾਲ ਹੈ ਜਿਹੜਾ ਹੁਣ ਵੱਡੇ ਤੌਰ ਤੇ ਉੱਠ ਰਿਹਾ ਹੈਗਾ। ਤੇ ਜੇ ਆਪਾਂ ਕਿਸਾਨ ਜਥੇਬੰਦੀਆਂ ਦੀ ਗੱਲ ਕਰ ਲਈਏ, ਇੱਕ ਕਿਸਾਨਾਂ ਦੇ ਨਾਲ ਜੁੜੀ ਹੋਈ ਜਥੇਬੰਦੀ ਵਿਦਿਆਰਥੀ ਜਥੇਬੰਦੀ ਸੱਤ ਹੈ ਜੋ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਲਗਾਤਾਰ ਪਹਿਲੇ ਦਿਨ ਤੋਂ ਜੁਟੀ ਹੋਈ ਹੈ, ਉਸ ਦੇ ਇੱਕ ਨੌਜਵਾਨ ਲੀਡਰ ਨੇ ਸੁਖਵਿੰਦਰ ਸਿੰਘ, ਉਹਨਾਂ ਨੇ ਇਹ ਕਿਹਾ ਕਿ ਚਾਹੇ ਕਿਸਾਨੀ ਬਿੱਲ ਨੇ ਜਿਹੜੇ ਪੰਜਾਬ ਵਿਧਾਨ ਸਭਾ ਦੇ ਵਿੱਚ ਪਾਸ ਕਰਤੇ, ਪਰ ਕਿਸਾਨਾਂ ਨੂੰ ਸੰਘਰਸ਼ ਨਹੀਂ ਛੱਡਣਾ ਚਾਹੀਦਾ ਤੇ ਇਹ ਸਿਰਫ ਪੰਜਾਬ ਵਿਧਾਨ ਸਭਾ ਦਾ ਇੱਕ ਤਰੀਕਾ ਹੈ ਕਿ ਤੁਹਾਡਾ ਸੰਘਰਸ਼ ਰੋਲ ਦਿੱਤਾ ਜਾਵੇ, ਤੁਹਾਨੂੰ ਸੰਘਰਸ਼ ਤੋਂ ਪਾਸੇ ਕਰ ਦਿੱਤਾ ਜਾਵੇ, ਵੀ ਤੁਹਾਡਾ ਜਿਹੜਾ ਹੱਲ ਹੈ ਉਹ ਸੰਘਰਸ਼ ਕਰਕੇ ਹੀ ਹੋਣਾ ਆ। ਜੇ ਤੁਸੀਂ ਆਪਣੇ ਮੋਰਚੇ ਛੱਡ ਦਿੱਤੇ, ਸਰਕਾਰ ਦੇ ਉੱਤੇ ਦਬਾਅ ਨਹੀਂ ਰਹਿਣਾ ਤੇ ਇਹ ਕਾਨੂੰਨ ਰੱਦ ਨਹੀਂ ਹੋਣੇ। ਤੇ ਕਿਸਾਨ ਵੀ ਇਹ ਕਹਿੰਦੇ ਨੇ ਵੀ ਸਾਡਾ ਹੱਲ ਹੈ ਜਿਹੜਾ ਉਹ ਕਾਨੂੰਨ ਰੱਦ ਹੋ ਕੇ ਹੀ ਹੋ ਸਕਦਾ ਹੈ। ਕੱਲੀ ਪੰਜਾਬ ਵਿਧਾਨ ਸਭਾ ਜੇ ਮਤਾ ਪਾਸ ਕਰਦੀ ਹੈ ਤਾਂ ਉਹਦੇ ਨਾਲ ਕੇਂਦਰ ਸਰਕਾਰ ਤੇ ਕੋਈ ਬਹੁਤਾ ਅਸਰ ਨਹੀਂ ਪੈਣ ਵਾਲਾ। ਜੇ ਹੋਰ ਸੂਬੇ ਨੇ ਜਿਹੜੇ ਉਹ ਨਾਲ ਜੁੜਦੇ ਨੇ ਤਾਂ ਕੋਈ ਨਾ ਕੋਈ ਇਹਦਾ ਹੱਲ ਜਿਹੜਾ ਸੁਚਾਰੂ ਰੂਪ ਦੇ ਵਿੱਚ ਨਿਕਲਣ ਦੀ ਆਸ ਹੈਗੀ ਹੈ। ਇਸੇ ਤਰ੍ਹਾਂ ਜਿਹੜੇ ਭੁਲੱਥ ਤੋਂ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਤਾਂ ਡਿਮਾਂਡ ਕਰ ਵੀ ਦਿੱਤੀ ਹੈ ਕਿ ਪੰਜਾਬ ਵਿਧਾਨ ਸਭਾ ਨੇ ਤਾਂ ਮਤਾ ਪਾਸ ਕਰ ਦਿੱਤਾ ਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਣ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਇਹਨਾਂ ਖੇਤੀ ਕਾਨੂੰਨਾਂ ਦੇ ਖਿਲਾਫ ਮਤਾ ਪਾਸ ਜ਼ਰੂਰ ਕਰਨ, ਜਿੰਨੀਆਂ ਕਾਂਗਰਸ ਦੀਆਂ ਸਰਕਾਰਾਂ ਨੇ ਜਿਹੜੇ ਸੂਬਿਆਂ ਦੇ ਵਿੱਚ ਉਹ ਮਤੇ ਪਾਸ ਕਰਨ। ਸੋ ਵਿਧਾਇਕ ਸੁਖਪਾਲ ਖਹਿਰਾ ਦੀ ਮੰਗ ਦੇ ਉੱਤੇ ਅਰਵਿੰਦ ਕੇਜਰੀਵਾਲ ਹੁਣ ਕੋਈ ਅਸਰ ਕਰਦੇ ਨੇ ਜਾਂ ਨਹੀਂ ਕਰਦੇ, ਇਹ ਵੀ ਦੇਖਣਾ ਅਹਿਮ ਰਹੇਗਾ, ਕਿਉਂਕਿ ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਨੇ ਆਪਣੀ ਪਾਰਟੀ ਦੇ ਨਾਲ ਮਿਲ ਕੇ ਜੰਤਰ ਮੰਤਰ ਦੇ ਉੱਤੇ ਧਰਨਾ ਵੀ ਲਾਇਆ ਸੀ ਦਿੱਲੀ ਦੇ ਵਿੱਚ ਕਿ ਅਸੀਂ ਕਿਸਾਨਾਂ ਦੇ ਹੱਕ ਵਿੱਚ ਹੈਗੇ ਆ। ਪਰ ਜਿਹੜੀ ਜਿਹੜੀ ਪਾਵਰ ਦਿੱਲੀ ਸਰਕਾਰ ਦੇ ਹੱਥ ਵਿੱਚ ਹੈ, ਜਿਹੜੀ ਇੱਕ ਸਟੇਟ ਸਰਕਾਰ ਦੇ ਹੱਥ ਵਿੱਚ ਹੁੰਦੀ ਹੈ, ਕੀ ਕੇਜਰੀਵਾਲ ਸਰਕਾਰ ਉਹਦੀ ਵਰਤੋਂ ਕਰੇਗੀ ਜਾਂ ਨਹੀਂ ਕਰੇਗੀ? ਇੱਥੋਂ ਪਤਾ ਲੱਗ ਜਾਏਗਾ ਕਿ ਦਿੱਲੀ ਸਰਕਾਰ ਦੀ ਵੀ ਨੀਅਤ ਹੈ ਜਿਹੜੀ ਉਹ ਬਿਲਕੁਲ ਸਾਫ਼ ਸੁਥਰੀ ਹੈਗੀ ਹੈ ਕਿਸਾਨਾਂ ਦੇ ਲਈ ਜਾਂ ਫਿਰ ਨਹੀਂ ਹੈਗੀ। ਸੋ ਕਾਫੀ ਬਿਲਕੁਲ ਨੁਕਤੇ ਨੇ ਜਿਹੜੇ ਇਹਦੇ ਵਿੱਚ ਹੁਣ ਦੇਖੇ ਜੀ ਜਾਣਗੇ। ਹਰਸ਼ਰਨ ਜੀ, ਇਸ ਤੋਂ ਪਹਿਲਾਂ ਹਰਸ਼ਰਨ ਦੇਖਿਆ ਗਿਆ ਸੀ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰ ਨੇ ਉਹ ਪਹਿਲੇ ਦਿਨ ਹੀ ਜਦੋਂ ਸੈਸ਼ਨ ਸ਼ੁਰੂ ਹੋਇਆ ਵਿਧਾਨ ਸਭਾ ਦਾ ਤਾਂ ਉਹ ਬਾਹਰ ਹੀ ਧਰਨਾ ਲਗਾ ਕੇ ਬੈਠ ਗਏ ਸੀ। ਉਸੇ ਦਿਨ ਉਹਨਾਂ ਨੇ ਇੰਨਾ ਵਿਰੋਧ ਕੀਤਾ ਕਿ ਜਿਹੜਾ ਬਿੱਲ ਅੰਦਰ ਪੇਸ਼ ਕਰਨ ਜਾ ਰਹੇ ਨੇ ਕੈਪਟਨ ਸਾਹਿਬ, ਉਹ ਤੇ ਉਹਨਾਂ ਦੀ ਸਹਿਮਤੀ ਜਿਹੜੀ ਹੈ ਜਾਂ ਉਹਨਾਂ ਦੀਆਂ ਕਾਪੀਆਂ ਜਿਹੜੀਆਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ, ਉਸ ਨੂੰ ਲੈ ਕੇ ਉਹਨਾਂ ਨੇ ਧਰਨਾ ਲਗਾਇਆ, ਪ੍ਰਦਰਸ਼ਨ ਕੀਤਾ। ਤੇ ਇਹ ਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਕਿ ਸਾਰੇ ਮੈਂਬਰ ਜਿਹੜੇ ਨੇ ਉਹ ਰਾਤ ਨੂੰ ਵੀ ਆਪਣੇ ਘਰਾਂ 'ਚ ਨਹੀਂ ਗਏ, ਉਹ ਵਿਧਾਨ ਸਭਾ ਦੇ ਵਿੱਚ ਉੱਥੇ ਹੀ ਬੈਠੇ ਰਹੇ ਤੇ ਉੱਥੇ ਹੀ ਸੁੱਤੇ। ਕਈ ਤਸਵੀਰਾਂ ਇਸ ਤਰੀਕੇ ਦੀਆਂ ਦੇਖੀਆਂ ਗਈਆਂ ਨੇ।
जी बिल्कुल शहरी आम आदमी पार्टी के विधायकों की यही जी डिमांड सी कि जो बिल का खरड़ा है वो सानू जो दिता जाए सानू पढ़न के लिए दिता जाए, पर बिल का खरड़ा हकीकी तौर पर तैयार ही नहीं। मैं लगता है जो तैयार होंगे तो शायद पंजाब सरकार जरूर दिंदी। इस करके उन्होंने धरना लाया विधानसभा के विच, उत्थे सुते तस्वीर आप हमने देख रहे सीगे, ते कई सोफियां दे उत्ते सुते हुए सी, कईयां ने बिल्कुल थल्ले चादरां जी बिछा के उत्थे विधानसभा दे हॉल दे विच ही उन्होंने आपदी रात कट्टी। सवेरे जदों विधानसभा दा सैशन है शुरू होया उस तो बाद फिर जदों खरड़ा मिलिया उदों फिर उन्होंने आपदा धरना खत्म किया। हालांकि जदों मुख्यमंत्री कैप्टन अमरिंदर सिंह दे नाल सहायक राज्यपाल नूं मिल के आए उदों पुछिया सी पत्रकारां ने सवाल पुछिया सी जिहड़े नाल खड़े सी कैप्टन साहब दे कि कल तक तां तुसीं सगो अज तक ही तुसीं पंजाब सरकार दे खिलाफ धरना दे रहे सीगे ते हुण तुसीं एकजुट हैगे हो। तां उन्होंने कहा सी कि साडा मकसद सी कि सानूं बिल है जिहड़ा उहदा खरड़ा दे दित्ता जावे, ते बिल दा खरड़ा मिल गया ते हुण असीं बिल्कुल साडे शंके ने जिहड़े दूर हो गए ते असीं एकजुट हैगे हां किसानी मुद्दिआं नूं लै के। सो इह सियासत दे रंग हुंदे ने कि कदे इकट्ठे हो जांदे ने नहीं तां दूर दूर ही रहिंदे ने, रिश्तेदारियां वी आपस दे विच हुंदीआं ने, पर हुण किसानां दा मुद्दा जिहड़ा ਉਹਨੂੰ ਦੇਖ ਕੇ ਹੁਣ ਸਾਰੇ ਨੇ ਜਿਹੜੇ ਉਹ ਪਤਾ ਲੱਗ ਗਿਆ ਸਾਰਿਆਂ ਨੂੰ ਕਿ ਕਿਸਾਨਾਂ ਦੇ ਇਸ ਮੁੱਦੇ ਦੇ ਵਿੱਚ ਜੇ ਅਸੀਂ ਅੱਡੋ ਪਾਟੀ ਹੋ ਕੇ ਚੱਲਾਂਗੇ ਜਾਂ ਕਿਸਾਨਾਂ ਦੇ ਖਿਲਾਫ ਕੋਈ ਫੈਸਲਾ ਕਰਾਂਗੇ ਤਾਂ ਸਾਡੀ ਜਿਹੜੀ ਸਿਆਸੀ ਕਿਸਮਤ ਹੈ ਉਸ ਨੂੰ ਡੁੱਬਦੇ ਕੋਈ ਬਹੁਤੀ ਦੇਰ ਨਹੀਂ ਲੱਗਣੀ। ਇਸ ਬਿਲਕੁਲ ਕਰਕੇ ਹੁਣ ਕਿਸਾਨਾਂ ਤੋਂ ਡਰਦੇ ਆਪਾਂ ਕਹਿ ਸਕਦੇ ਹਾਂ ਕਿ ਸਾਰੀਆਂ ਪਾਰਟੀਆਂ ਨੇ ਉਹ ਇਕੱਠੀਆਂ ਹੋ ਗਈਆਂ ਨੇ, ਚਾਹੇ ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ, ਲੋਕ ਇਨਸਾਫ਼ ਪਾਰਟੀ, ਜੀ ਇਕੱਲੀ ਬਿਲਕੁਲ ਬੀਜੇਪੀ ਨੂੰ ਛੱਡ ਕੇ। ਬੀਜੇਪੀ ਵਾਲੇ ਹਜੇ ਉਹੀ ਵੱਖ ਤੁਰੇ ਫਿਰਦੇ ਨੇ ਤੇ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜੀ ਇਹ ਕਾਨੂੰਨ ਅਸ਼ਰਨ, ਤੁਹਾਡੇ ਹੱਕ ਇਹ ਦੇ ਵਿੱਚ ਕੋਸ਼ਿਸ਼ ਤਾਂ ਹੈ। ਅਸ਼ਰਨ ਕੈਪਟਨ ਸਾਹਿਬ ਨੇ ਵੀ ਕੀਤੀ ਹੈ। ਕੈਪਟਨ ਸਾਹਿਬ ਨੇ ਵੀ ਕਿਹਾ ਕਿ ਜੇ ਕੇਂਦਰ ਸਰਕਾਰ ਨਹੀਂ ਮੰਨਦੀ ਤਾਂ ਬੜਾ ਵੱਡਾ ਨੁਕਸਾਨ ਹੋਏਗਾ, ਸਰਹੱਦਾਂ ਦੇ ਉੱਤੇ ਵੀ ਕਾਫੀ ਨੁਕਸਾਨ ਹੋਏਗਾ ਕਿਉਂਕਿ ਸਰਹੱਦਾਂ ਦੀ ਜਿਹੜੀ ਰਾਖੀ ਹੈ ਉਹ ਕਹਿੰਦੇ ਉਹ ਤਾਂ ਪਿੰਡਾਂ ਵਾਲੇ ਕਰਦੇ ਨੇ ਤੇ ਜੇ ਮੋਦੀ ਸਰਕਾਰ ਮੰਨੇਗੀ ਨਹੀਂ ਤੇ ਸਰਹੱਦਾਂ ਤੇ ਵੀ ਇਸ ਚੀਜ਼ ਦਾ ਅਸਰ ਪੈ ਸਕਦਾ ਕਿਉਂਕਿ ਚਾਈਨਾ ਤੇ ਭਾਰਤ ਉਹ ਮਾਫ ਕਰਨਾ ਚਾਈਨਾ ਤੇ ਪਾਕਿਸਤਾਨ ਉਹ ਕਹਿੰਦੇ ਨੇ ਕਿ ਸ਼ਾਂਤੀ ਜਿਹੜੀ ਹੈ ਉਹ ਭੰਗ ਕਰ ਸਕਦੇ ਨੇ। ਬਿਲਕੁਲ ਸ਼ਹਿਰੀ, ਇਹ ਬਹੁਤ ਵਧੀਆ ਨੁਕਤਾ ਤੁਸੀਂ ਕੱਢਿਆ ਹੈ ਕਿਉਂਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਦੇ ਆਪਦੇ ਜਿਹੜੇ ਭਾਸ਼ਣ ਦੇ ਵਿੱਚ ਦਮਦਾਰ ਭਾਸ਼ਣ ਜਿਹਨੂੰ ਕਿਹਾ ਜਾ ਰਿਹਾ ਜੀ ਸਿਆਸਤਦਾਨਾਂ ਦੇ ਵੱਲੋਂ, ਕੈਪਟਨ ਸਾਹਿਬ ਦੇ ਜਿਹੜੇ ਜਿਸ ਤਰ੍ਹਾਂ ਦੇ ਬੋਲ ਸੀਗੇ, ਕਿਹਾ ਕਿ ਮੈਂ ਅਸਤੀਫਾ ਜੇਬ ਦੇ ਵਿੱਚ ਲੈ ਕੇ ਆਇਆ, ਮੈਂ ਡਰਦਾ ਨਹੀਂ ਹੈਗਾ ਤੇ ਤੁਸੀਂ ਚਾਹੇ ਮੇਰੀ ਸਰਕਾਰ ਨੂੰ ਬਰਖਾਸਤ ਕਰ ਦਿਓ ਪਰ ਤੁਸੀਂ ਮੇਰੇ ਕਿਸਾਨਾਂ ਨੂੰ, ਮੇਰੇ ਪੰਜਾਬ ਨੂੰ ਧੋਖਾ ਦਿੱਤਾ ਹੈ ਤੇ ਕੈਪਟਨ ਅਮਰਿੰਦਰ ਸਿੰਘ ਪਿੱਛੇ ਹਟਣ ਵਾਲਾ ਨਹੀਂ ਹੈ। ਸੋ ਇਸ ਦੇ ਨਾਲ ਨਾਲ ਉਹਨਾਂ ਨੇ ਕੇਂਦਰ ਦੀ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਕਿ ਇਹ ਸੰਘਰਸ਼ ਹੈ ਜਿਹੜਾ ਰੋਕਿਆ ਨਹੀਂ ਜਾਊਗਾ। ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਦੇਸ਼ ਦਾ ਉਹ ਹਿੱਸਾ ਨੇ, ਉਹ ਵਰਗ ਨੇ ਜਿਨ੍ਹਾਂ ਦਾ ਇੱਕ ਪੁੱਤ ਖੇਤਾਂ ਦੇ ਵਿੱਚ ਹੁੰਦਾ ਹੈ ਤੇ ਦੂਸਰਾ ਪੁੱਤ ਹੈ ਜਿਹੜਾ ਸਰਹੱਦਾਂ ਦੇ ਹੁੰਦਾ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ। ਅਸੀਂ ਵੀ ਸ਼ਹਿਰੀ ਪਰਸੋਂ ਚੌਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖੁਦ ਆਪਣੇ ਚੈਨਲ ਦੇ ਵੱਲੋਂ ਇਹ ਅਪੀਲ ਕੀਤੀ ਸੀ ਕਿ ਪੰਜਾਬ ਦਾ ਇੱਕ ਪੁੱਤ ਹੈ ਜਿਹੜਾ ਉਹ ਬਾਰਡਰ ਦੇ ਉੱਤੇ ਹੈ, ਦੂਸਰਾ ਪੁੱਤ ਜਿਹੜਾ ਜੀ ਖੇਤਾਂ ਦੇ ਵਿੱਚ ਹੈਗਾ। ਬਿਲਕੁਲ ਕਿਸਾਨਾਂ ਦੇ ਬੱਚੇ ਨੇ ਜਿਹੜੇ ਸਰਹੱਦਾਂ ਦੇ ਉੱਤੇ ਸਾਡੀ ਰਾਖੀ ਕਰਦੇ ਨੇ ਔਰ ਜਿਹੜੇ ਸਾਡਾ ਢਿੱਡ ਵੀ ਪਾਲਦੇ ਨੇ, ਇਹ ਸਿਰਫ ਕਿਸਾਨ ਹੀ ਹੈਗੇ ਨੇ। ਤੇ ਜਦੋਂ ਜੇ ਮੈਂ ਆਪਦੇ ਪਿੰਡ ਦੀ ਗੱਲ ਕਰ ਲਵਾਂ ਸ਼ਹਿਰੀ, ਸਾਡੇ ਪਿੰਡ ਦੇ ਵਿੱਚ 10 ਦੇ ਕਰੀਬ ਇਹੋ ਜਿਹੇ ਕਿਸਾਨ ਪਰਿਵਾਰ ਹੋਣਗੇ ਜਿਨ੍ਹਾਂ ਦੇ ਮੁੰਡੇ ਫੌਜੀ ਨੇ। ਇੱਕ ਪਰਿਵਾਰ ਦੇ ਤਾਂ 3 ਮੁੰਡੇ ਨੇ, 2 ਫੌਜੀ ਨੇ, ਇੱਕ ਖੇਤਾਂ ਦੇ ਵਿੱਚ ਕੰਮ ਕਰਦਾ ਆ। ਤੇ ਫਿਰ ਜਦੋਂ ਉਹਨਾਂ ਦੀ ਰਿਟਾਇਰਮੈਂਟ ਹੁੰਦੀ ਹੈ, ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆ ਜਾਂਦੇ ਨੇ, ਫਿਰ ਵੀ ਆ ਕੇ ਉਹ ਖੇਤੀ ਹੀ ਕਰਦੇ ਨੇ। ਅੰਬਾਨੀ ਹੋਵੇ, ਅਡਾਨੀ ਹੋਵੇ, ਜਿੰਨੇ ਕਾਰਪੋਰੇਟ ਘਰਾਣੇ ਹੋਣ, ਆਪਾਂ ਜਾਣਦੇ ਹਾਂ, ਦੇਖਦੇ ਹਾਂ ਕਿੰਨਿਆਂ ਕੁ ਦੇ ਬੱਚੇ ਨੇ ਜਿਹੜੇ ਸਰਹੱਦਾਂ ਤੇ ਜਾ ਕੇ ਲੜਦੇ ਨੇ। ਲੜਦਾ ਹੈ ਤਾਂ ਸਿਰਫ ਕਿਸਾਨ ਦਾ ਪੁੱਤ ਹੀ ਲੜਦਾ ਹੈ। ਪਿੰਡਾਂ ਦੇ ਬੱਚੇ ਨੇ ਜਿਹੜੇ ਫੌਜ ਦੇ ਵਿੱਚ ਭਰਤੀ ਹੁੰਦੇ ਨੇ, ਸ਼ਹਿਰਾਂ ਦੇ ਵੀ ਜੀ ਇੰਨੇ ਬੱਚੇ ਨਹੀਂ ਜਾਂਦੇ। ਸੋ ਜਿਹੜਾ ਮਿੱਟੀ ਦਾ ਪੁੱਤ ਹੈਗਾ ਉਹੀ ਦੇਸ਼ ਨੂੰ ਕਵਰ ਕਰ ਰਿਹਾ ਹੈ, ਉਹੀ ਦੇਸ਼ ਨੂੰ ਸੁਰੱਖਿਅਤ ਕਰ ਰਿਹਾ ਹੈ, ਢਿੱਡ ਦੇ ਪੱਖੋਂ ਵੀ, ਅੰਨ ਖਵਾਉਣ ਦੇ ਪੱਖੋਂ ਵੀ ਜੀ ਤੇ ਹਸਨ ਜੀ ਉਹਨਾਂ ਦੀ ਰਾਖੀ ਕਰਨ ਦੇ ਪੱਖੋਂ ਵੀ। ਤੇ ਇਹੀ ਕੈਪਟਨ ਬਿਲਕੁਲ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਹੈ ਕਿ ਜੇ ਦੇਸ਼ ਦੀ ਸੁਰੱਖਿਆ ਕਿਸੇ ਵੀ ਤਰੀਕੇ ਨਾਲ ਹੁੰਦੀ ਹੈ, ਅੱਜ ਤੱਕ ਦਾ ਇਤਿਹਾਸ ਦੇਖ ਲਓ, ਕਦੋਂ ਵੀ ਹੁੰਦਾ ਹੈ ਤਾਂ ਇਹ ਸਿਰਫ ਤੇ ਸਿਰਫ ਪਿੰਡਾਂ ਦੇ ਬੱਚੇ ਹੀ ਕਰਦੇ ਨੇ ਤੇ ਕਿਸਾਨਾਂ ਦੇ ਬੱਚੇ ਹੀ ਕਰਦੇ ਨੇ ਤੇ ਪਿੱਛੇ ਜੀ ਹਟਣ ਵਾਲੇ ਨਹੀਂ ਹੈਗੇ। ਤੇ ਮੋਦੀ ਸਰਕਾਰ ਨੂੰ ਵੀ ਇਹ ਸਮਝ ਜਾਣਾ ਚਾਹੀਦਾ ਹੈ। ਜੀ ਮੋਦੀ ਸਰਕਾਰ ਦੇ ਕੋਲ ਸਿਰਫ 2 ਵਿਕਲਪ ਨੇ ਹੁਣ, ਜਾਂ ਤਾਂ ਫਿਰ ਉਹ ਕਿਸਾਨਾਂ ਦੀ ਗੱਲ ਮੰਨੇ, ਬੈਕ ਸਟੈਪ ਲਵੇ, ਆਪਣੇ ਕਾਨੂੰਨ ਰੱਦ ਕਰੇ। ਦੂਸਰਾ ਰਾਹ ਉਹਨਾਂ ਕੋਲੇ ਇਹੀ ਹੈ ਕਿ ਉਹ ਤਾਨਾਸ਼ਾਹੀ ਰੁੱਖ ਅਪਣਾਉਗੀ ਮੋਦੀ ਸਰਕਾਰ, ਉਹਦੇ ਕੋਲੇ ਹੋਰ ਕੋਈ ਰਾਹ ਨਹੀਂ। ਕਿਸਾਨ ਪਿੱਛੇ ਹਟਣ ਵਾਲੇ ਨਹੀਂ ਹੈਗੇ, ਪਿੱਛੇ ਉਹਨਾਂ ਨੇ ਤਾਂ ਹਟਣਾ ਜੇ ਕਾਨੂੰਨ ਰੱਦ ਹੁੰਦੇ ਨੇ। ਤੇ ਜਿਸ ਤਰ੍ਹਾਂ ਦਾ ਕੇਂਦਰ ਦਾ ਰਵੱਈਆ, ਲੱਗਦਾ ਨਹੀਂ ਕਿ ਉਹ ਆਪਣੇ ਕਦਮ ਤੋਂ ਪਿੱਛੇ ਹਟਣ ਵਾਲੇ ਨੇ। ਜੀ ਤੇ ਦੂਸਰਾ ਫਿਰ ਇਹੀ ਰਹਿ ਜਾਂਦਾ ਜੀ ਸਰਕਾਰਾਂ ਦੇ ਕੋਲ ਕਿ ਤੁਸੀਂ ਡਿਕਟੇਟਰਸ਼ਿਪ ਦੇ ਨਾਲ
ਲੋਕਾਂ ਤੋਂ ਆਪਣੀ ਗੱਲ ਮਨਵਾਓ। ਜਦੋਂ ਫਿਰ ਇਦਾਂ ਲੋਕ ਉਹਨੂੰ ਦਬਾਉਣ ਦੀ ਕੋਸ਼ਿਸ਼ ਹੁੰਦੀ ਹੈ ਤਾਂ ਬਹੁਤ ਗੜਬੜੀ ਵੀ ਹੁੰਦੀ ਹੈ, ਦੇਸ਼ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਹੈ ਬਿਲਕੁਲ ਜਿਹੜੀ ਉਹ ਵੀ ਖਰਾਬ ਹੋ ਜਾਂਦੀ ਹੈ, ਪਰ ਜੀ ਸਰਕਾਰਾਂ ਨੂੰ ਇਸ ਦੀ ਕੋਈ ਪਰਵਾਹ ਨਹੀਂ ਹੁੰਦੀ। ਸਰਕਾਰਾਂ ਮੰਨ ਕੇ ਚੱਲਦੀਆਂ ਨੇ ਵੀ ਜਦੋਂ ਅਸੀਂ ਕਿਸੇ ਵੀ ਸੰਘਰਸ਼ ਨੂੰ ਕੁਚਲਣਾ ਹੈਗਾ ਤਾਂ ਉਹਦੇ ਵਿੱਚ ਇੰਨੇ ਲੋਕਾਂ ਦੀ ਮੌਤ ਹੋਏਗੀ, ਸਾਨੂੰ ਕੋਈ ਪਰਵਾਹ ਨਹੀਂ। ਜੀ ਸੋ ਮੋਦੀ ਸਰਕਾਰ ਕੋਲ ਦੋ ਬਦਲ ਹੈਗੇ ਨੇ, ਕਿਸਾਨਾਂ ਦੇ ਕੋਲ ਸਿਰਫ ਇੱਕੋ ਹੀ ਰਾਹ ਹੈ ਸੰਘਰਸ਼ ਦਾ। ਹੁਣ ਦੇਖਣਾ ਹੋਊਗਾ ਹਰਸ਼ਰਨ ਕਿ ਅੱਗੇ ਜੀ, ਆਉਂਦੇ ਦਿਨਾਂ ਦੇ ਵਿੱਚ ਹਰਸ਼ਰਨ ਕੀ ਇੱਕ ਹੈ। ਗੱਲ ਦੱਸੋ ਕਿ ਜਿਹੜੇ ਕੈਪਟਨ ਸਾਹਿਬ ਨੇ ਚਾਰ ਬਿੱਲ ਜਿਹੜੇ ਕਹਿੰਦੇ ਨੇ ਕਿ ਪੇਸ਼ ਕੀਤੇ ਨੇ ਵਿਧਾਨ ਸਭਾ ਦੇ ਵਿੱਚ, ਜੇ ਉਹ ਬਿੱਲ ਜਿਹੜੇ ਨੇ ਉਹ ਮਨਜ਼ੂਰ ਹੋ ਜਾਂਦੇ ਨੇ, ਉਹ ਬਿੱਲ ਕਿਤੇ ਨਾ ਕਿਤੇ ਜਿਹੜੇ ਕੇਂਦਰ ਦੇ ਵੱਲੋਂ ਪਹਿਲਾਂ ਖੇਤੀ ਕਾਨੂੰਨ ਲਿਆਂਦਾ ਗਿਆ ਉਸਨੂੰ ਫੇਲ ਸਾਬਿਤ ਕਰ ਦੇਣਗੇ? ਜੀ ਸ਼ੈਰੀ, ਇੱਕ ਵਾਰੀ ਦੁਬਾਰਾ ਕਹੋਗੇ? ਸੌਰੀ, ਮੈਨੂੰ ਅੱਜ ਥੋੜੀ ਜੀ ਆਵਾਜ਼ ਤੁਹਾਡੀ ਘੱਟ ਆ ਰਹੀ ਹੈ। ਜੀ ਹਰਸ਼ਰਨ, ਮੇਰਾ ਸਵਾਲ ਇਹ ਹੈ ਕਿ ਜਿਹੜੇ ਕੈਪਟਨ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਚਾਰ ਬਿੱਲ ਜਿਹੜੇ ਨੇ ਉਹ ਪੇਸ਼ ਕੀਤੇ ਨੇ, ਉਹ ਬਿੱਲ ਕੀ ਲੱਗਦਾ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਖੇਤੀ ਕਾਨੂੰਨ ਸੰਬੰਧੀ ਜਿਹੜੀ ਹੈ ਕਾਨੂੰਨ ਜਿਹੜਾ ਬਣਾਇਆ ਗਿਆ ਉਸਨੂੰ ਫੇਲ ਕਰ ਸਕਦੇ ਨੇ? ਜੀ ਸ਼ੈਰੀ, ਬਿਲਕੁਲ ਇਹ ਸੰਵਿਧਾਨਿਕ ਪੱਖ ਤੋਂ ਜੇ ਆਪਾਂ ਦੇਖੀਏ ਚੁਣੌਤੀ ਦੇਣ ਵਾਲੇ ਬਿਲਕੁਲ ਨਹੀਂ, ਕਿਉਂਕਿ ਬਿਲਕੁਲ ਕੇਂਦਰ ਦੇ ਜਿਹੜੇ ਕਾਨੂੰਨ ਹੈਗੇ ਨੇ ਉਹਦੇ ਉਲਟ ਲਿਆਂਦੇ ਗਏ ਨੇ, ਬਿਲਕੁਲ ਹੀ ਉਲਟੇ। ਜਿਵੇਂ ਕੇਂਦਰ ਨੇ ਕਿਹਾ MSP ਨਹੀਂ ਹੈ, ਇੱਕ ਮੁਲਕ ਹੈ ਇੱਕ ਮੰਡੀ ਹੈ, ਉਹਦੇ ਬਿਲਕੁਲ ਉਲਟ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ MSP ਤੇ ਹੀ ਫਸਲਾਂ ਖਰੀਦਾਂਗੇ। ਤੇ ਇੱਕ ਬਹੁਤ ਹੀ ਅਹਿਮ ਜਿਹੜਾ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਸਾਰੇ ਰਾਹ ਬੰਦ ਕਰ ਦਿੱਤੇ ਨੇ, ਜੇ ਉਹਨਾਂ ਦੀ ਜ਼ਮੀਨ ਐਕਵਾਇਰ ਹੋ ਜਾਂਦੀ ਹੈ ਤਾਂ ਉਹ ਕੋਰਟ ਦੇ ਵਿੱਚ ਨਹੀਂ ਜਾ ਸਕਦੇ, ਕੋਈ ਮਸਲਾ ਲੈ ਕੇ ਉਹ ਕੋਰਟ ਦੇ ਵਿੱਚ ਨਹੀਂ ਜਾ ਸਕਦੇ, ਉਹਨਾਂ ਦਾ ਰਾਹ ਹੀ ਬੰਦ ਕਰ ਦਿੱਤਾ। ਤੇ ਕੈਪਟਨ ਸਰਕਾਰ ਨੇ ਜਿਹੜੇ ਬਿੱਲ ਲਿਆਂਦੇ ਨੇ ਉਹਨਾਂ ਦੇ ਵਿੱਚ ਇਹ ਜਿਹੜੀ ਤਜਵੀਜ਼ ਰੱਖੀ ਗਈ ਹੈ ਕਿ ਕਿਸਾਨਾਂ ਦੇ ਕੋਲੇ ਰਸਤਾ ਹੈਗਾ, ਅਦਾਲਤ ਦੇ ਵਿੱਚ ਜਾਣ ਦਾ ਰਾਹ ਹੈਗਾ ਆ। ਸੋ ਪੂਰੀ ਤਰ੍ਹਾਂ ਦੇ ਨਾਲ ਇਹ ਚੁਣੌਤੀ ਦਿੰਦੇ ਨੇ ਸੰਵਿਧਾਨਿਕ ਤੌਰ ਤੇ, ਹਲੇ ਇਹਦਾ ਰਾਹ ਹੈ ਜਿਹੜਾ ਇਹਨਾਂ ਕਾਨੂੰਨਾਂ ਦਾ ਰਾਹ ਹਲੇ ਲੰਬਾ ਹੈਗਾ, ਵਿਧਾਨ ਸਭਾ ਦੇ ਵਿੱਚ ਪੇਸ਼ ਹੋ ਗਏ ਨੇ, ਪਰ ਦੇਖਣਾ ਹੋਏਗਾ ਕਿ ਰਾਜਪਾਲ ਇਸ ਤੇ ਮੋਹਰ ਲਾਉਂਦਾ ਹੈ ਜਾਂ ਨਹੀਂ ਲਾਉਂਦਾ। ਕਾਨੂੰਨ ਬਣ ਜਾਂਦੇ ਨੇ, ਉਸ ਤੋਂ ਬਾਅਦ ਪੰਜਾਬ ਦੀ ਤਰਜ਼ ਤੇ ਕੋਈ ਹੋਰ ਸਟੇਟ ਹੈ ਜਿਹੜੀ ਉਹ ਇਸੇ ਤਰ੍ਹਾਂ ਦਾ ਕਦਮ ਅਪਣਾਉਂਦੀ ਹੈ, ਫਿਰ ਉਹਦੀ ਤਰਜ਼ ਤੇ ਕੋਈ ਹੋਰ, ਜਦੋਂ ਸਟੇਟਸ ਇਕੱਠੀਆਂ ਹੋ ਜਾਣਗੀਆਂ ਤੇ ਫਿਰ ਕੇਂਦਰ ਸਰਕਾਰ ਤੇ ਦਬਾਅ ਹੈ ਜਿਹੜਾ ਸੰਵਿਧਾਨਿਕ ਤੌਰ ਤੇ ਪੈਂਦਾ ਹੀ ਹੈ। ਪਰ ਉਹ ਮੈਂ ਪਹਿਲਾਂ ਕਹਿ ਰਹੀ ਸੀ ਕਿ ਜੇ ਸਰਕਾਰ ਤਾਨਾਸ਼ਾਹੀ ਰਵੱਈਆ ਅਪਣਾ ਲੇ ਤੇ ਫਿਰ ਕਿਸੇ ਦੀ ਨਹੀਂ ਚੱਲਦੀ, ਫਿਰ ਸਰਕਾਰ ਨੇ ਉਹੀ ਕਰਨਾ ਜੋ ਉਹ ਚਾਹੁੰਦੀ ਹੁੰਦੀ ਹੈ। ਪਰ ਪੰਜਾਬ ਦੇ ਵਿੱਚ ਜਦੋਂ ਜਦੋਂ ਵੀ ਸੰਘਰਸ਼ ਉੱਠਿਆ ਹੈ, ਲੋਕ ਰੋਹ ਉੱਠਿਆ ਹੈ, ਤਾਂ ਉਹ ਕੁਛ ਨਾ ਕੁਛ ਲੈ ਕੇ ਹੀ ਨਿਕਲਿਆ ਹੈ, ਉਹ ਕੁਛ ਨਾ ਕੁਛ ਸਰਕਾਰਾਂ ਨੂੰ ਸਿਖਾ ਕੇ ਹੀ ਨਿਕਲਿਆ। ਹੁਣ ਜੀ ਦੇਖਣਾ ਬਿਲਕੁਲ ਕਿਸਾਨਾਂ ਦਾ, ਕਿਉਂਕਿ ਜਿਹੜਾ ਸੰਘਰਸ਼ ਹੈ ਕਿਸਾਨਾਂ ਦਾ ਇੱਕੋ ਹੀ। ਜੀ ਸ਼ਰੀ ਜੀ ਹਰਸ਼ਰਨ, ਕੱਲ੍ਹ ਦਾ ਦਿਨ ਫਿਰ ਕਾਫੀ ਅਹਿਮ ਮੰਨ ਸਕਦੇ ਹਾਂ ਕਿਉਂਕਿ ਵਿਧਾਨ ਸਭਾ ਦਾ ਇੱਕ ਦਿਨ ਹੋਰ ਜਿਹੜਾ ਹੈ ਦਿਨ ਵਧਾ ਦਿੱਤਾ ਗਿਆ ਸੀ, ਸੋ ਕੱਲ੍ਹ ਕੀ ਕੁਝ ਖਾਸ ਰਹੇਗਾ ਉਸ ਅਪਡੇਟ ਬਾਰੇ ਤੁਹਾਨੂੰ ਕੁਝ ਪਤਾ? ਜੀ ਬਿਲਕੁਲ ਸ਼ਰੀ, ਕੱਲ੍ਹ ਨੂੰ ਵਿਧਾਨ ਸਭਾ ਦਾ ਜਿਹੜਾ ਤੀਸਰਾ ਦਿਨ ਹੈਗਾ ਵਿਧਾਨ ਸਭਾ ਇਜਲਾਸ ਦਾ, ਤੇ ਉਹਦੇ ਵਿੱਚ ਦੇਖਣਾ ਹੋਏਗਾ ਕਿ ਕੀ ਕਰਨ ਵਾਲੀ ਹੈ ਵਿਧਾਨ ਸਭਾ ਪੰਜਾਬ ਦੀ, ਕਿਉਂਕਿ 115 ਜਿਹੜੇ ਵਿਧਾਇਕ ਨੇ ਉਹਨਾਂ ਨੇ ਅੱਜ ਪੂਰੀ ਇਕਜੁੱਟਤਾ ਪ੍ਰਗਟਾਈ ਹੈ। ਕੱਲ ਨੂੰ ਦੇਖਣਾ ਹੋਏਗਾ ਕਿ ਕੱਲ ਨੂੰ ਜੇ ਹੁਣ ਇਕਜੁੱਟ ਹੈਗੇ ਨੇ ਤਾਂ ਆਪਾਂ ਸੋਚ ਸਕਦੇ ਹਾਂ, ਐਕਸਪੈਕਟ ਕਰ ਸਕਦੇ ਹਾਂ ਕਿ ਕੱਲ ਨੂੰ ਕਿਸੇ ਵੀ ਵਿਰੋਧੀ ਪਾਰਟੀ ਦੇ ਵੱਲੋਂ ਕੁਛ ਵੀ ਵਿਰੋਧ ਵਰਗਾ ਜਿਹੜਾ ਡਰਾਮਾ ਹੈ ਉਹ ਨਹੀਂ ਕੀਤਾ ਜਾਊਗਾ, ਨਾ ਵਿਧਾਨ ਸਭਾ ਦੇ ਅੰਦਰ ਨਾ ਬਾਹਰ। ਆਖਿਰਕਾਰ ਕਰਨਗੇ ਕੀ ਇਹ ਸਾਰੇ ਵਿਧਾਇਕ, ਇਹ ਦੇਖਣਾ ਕਾਫੀ ਅਹਿਮ ਰਹੇਗਾ। ਤੇ ਦੂਸਰੀ ਜਿਹੜੀ ਸਭ ਤੋਂ ਅਹਿਮ ਹੈ ਸ਼ਹਿਰੀ, ਉਹ ਹੈ ਕਿਸਾਨਾਂ ਦੀ ਬੈਠਕ। ਕੱਲ ਨੂੰ ਕਿਸਾਨਾਂ ਦੀ ਬੈਠਕ ਹੋਣੀ ਹੈ ਚੰਡੀਗੜ੍ਹ ਦੇ ਵਿੱਚ। ਇੱਕ ਤਾਂ ਕੈਪਟਨ ਸਾਹਿਬ ਵਾਰੀ ਵਾਰੀ ਅਪੀਲ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਕੋਲੇ ਦੀ ਕਮੀ ਆ ਰਹੀ ਹੈ ਤੇ ਇੰਡਸਟਰੀ ਹੈ ਜਿਹੜੀ ਉਹ ਰੁਕ ਜਾਊਗੀ। ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਰੇਲਵੇ ਟਰੈਕ ਨੇ ਜਿਹੜੇ ਉਹ ਖਾਲੀ ਕਰ ਦਿਓ। ਸੋ ਕਿਸਾਨਾਂ ਨੇ ਇਸ ਮਸਲੇ ਦੇ ਉੱਤੇ ਕੋਈ ਨਾ ਕੋਈ ਫੈਸਲਾ ਜਿਹੜਾ ਕੱਲ ਦੀ ਮੀਟਿੰਗ ਦੇ ਵਿੱਚ ਲੈਣਾ ਹੈਗਾ। ਦੂਸਰਾ ਫੈਸਲਾ ਸੰਘਰਸ਼ ਨੂੰ ਹੁਣ ਅੱਗੇ ਕਿਵੇਂ ਲੈ ਕੇ ਜਾਣਾ ਹੈ, ਕੀ ਉਹਨਾਂ ਨੇ ਯੋਜਨਾ ਉਲੀਕਣੀ ਹੈ ਕਿਸਾਨਾਂ ਨੇ, ਕੀ ਜਿਹੜੇ ਵਿਧਾਨ ਸਭਾ ਦੇ ਵਿੱਚ ਬਿੱਲ ਜਿਹੜੇ ਪੇਸ਼ ਹੋਏ ਨੇ ਉਹਨਾਂ ਦਾ ਕਿਸਾਨੀ ਸੰਘਰਸ਼ ਤੇ ਕੋਈ ਅਸਰ ਪਊਗਾ ਜਾਂ ਨਹੀਂ ਪਊਗਾ। ਹਾਲਾਂਕਿ ਕਿਸਾਨ ਇੱਕ ਟੁੱਕ ਇਹੀ ਗੱਲ ਕਹਿੰਦੇ ਨੇ ਕਿ ਕਾਨੂੰਨ ਰੱਦ ਕਰੋ ਤਾਂ ਮੋਰਚਿਆਂ ਤੋਂ ਉੱਠਾਂਗੇ, ਨਹੀਂ ਨਹੀਂ ਉੱਠਾਂਗੇ। ਸੋ ਕੱਲ ਨੂੰ ਅਹਿਮ ਹੈ ਜਿਹੜੀ ਉਹ ਕਿਸਾਨਾਂ ਦੀ ਮੀਟਿੰਗ ਦੇ ਉੱਤੇ ਅੱਖ ਰਹੂਗੀ ਤੇ ਵਿਧਾਨ ਸਭਾ ਦੇ ਸੈਸ਼ਨ ਦੇ ਉੱਤੇ ਜਿਹੜੀ ਉਹ ਨਜ਼ਰ ਰਹੂਗੀ। ਬਾਕੀ ਕਿਸਾਨਾਂ ਦਾ ਸੰਘਰਸ਼ ਹੈ ਜਿਹੜਾ ਉਹ ਤਾਂ ਥਾਂ ਥਾਂ ਦੇ ਉੱਤੇ ਚੱਲ ਹੀ ਰਿਹਾ ਹੈ ਤੇ ਕੱਲ ਦੀਆਂ ਅਪਡੇਟਸ ਨੇ ਜਿਹੜੀਆਂ ਉਹ ਵੀ ਕਾਫੀ ਅਹਿਮ ਰਹਿਣ ਵਾਲੀਆਂ ਨੇ ਕਿਸਾਨੀ ਸੰਘਰਸ਼ ਨੂੰ ਲੈ ਕੇ। ਬਿਲਕੁਲ ਜੀ, ਬਿਲਕੁਲ ਹਰਸ਼ਰਨ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਕੱਲ ਫਿਰ ਤੋਂ ਅਸੀਂ ਤੁਹਾਡਾ ਰਾਬਤਾ ਕਾਇਮ ਕਰਾਂਗੇ ਔਰ ਕੱਲ ਦਾ ਦਿਨ ਜਿਵੇਂ ਤੁਸੀਂ ਦੱਸ ਰਹੇ ਹੋ ਬਹੁਤ ਅਹਿਮ ਹੈ, ਉਸ ਦੀ ਸਾਰੀ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਕੋਲੋਂ ਲਵਾਂਗੇ। ਫਿਲਹਾਲ ਦੇ ਲਈ ਬਹੁਤ ਬਹੁਤ ਸ਼ੁਕਰੀਆ। ਜੀ, ਬਹੁਤ ਬਹੁਤ ਧੰਨਵਾਦ ਸ਼ੈਰੀ, ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਸਾਰਿਆਂ ਦਾ ਦਿਨ ਬੜਾ ਸ਼ੁਭ ਰਹੇ। ਜੀ।
सो जिस तरीके ना हुण जानकारी दित्ती है कल का दिन काफ़ी अहम मनिया जा रहा है इंडिया के हिसाब के नाल जिहड़ा कल का दिन मनिया जा रहा है क्योंकि विधानसभा जिहड़ा सैशन है वह एक दिन वधाया गया सी वह कल है उस विच की फैसले होर ले जांदे ने की किसानां नूं संतुष्टि होएगी हाले तक जिहड़े किसान ने वह विधानसभा के चार बिल जिहड़े पेश किए गए ने उस तों बाद भी चुप ही ने उन्होंने कोई किंतु परंतु हजे जताया नहीं है पर हुण कल का दिन ये डिसाइड भी करेगा कि किसान अपनी रणनीति अगे की उलीकणगे कि किसान इस बिल तो संतुष्ट ने कि किसान कैप्टन सरकार दे वल्लों जो फैसला उन्होंने हित लई कीता गया उस तों सैटिस्फाई ने कल इस असी जरूर गलबात करांगे फिलहाल दी इजाजत दिओ धन्यवाद तुसीं हैरान तो जरूर हो रहे हो कि एक बंदा पेंट कमीज पा के ट्रैक्टर चला रहा है खेती कर रहा है साडा हर एक प्रोग्राम देखण ते साडे नाल जुड़न लई सबसक्राइब करो चैनल पंजाबी ते नोटिफिकेशन लई बैल आइकन वाले बटन ते क्लिक करो।